ਇਹ ਕੰਪਰੈਸਰ ਦੋਸਤੋ ਚੇਂਜ ਹੋਣਾ ਸੀਗਾ, ਵਰਕ ਨਹੀਂ ਕਰਦਾ ਸੀ, ਲੇਕਿਨ ਵੈਲਿਊ ਬੋਲਦੀ ਸੀ ਸਹੀ। ਪਰ ਮਿਹਨਤ ਕੀਤੀ, ਘੱਟੋ ਘੱਟ ਅੱਧਾ ਘੰਟਾ ਲੱਗਾ ਮੈਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਕੰਪਰੈਸਰ ਚੱਲ ਗਿਆ। ਕਸਟਮਰ ਕਹਿੰਦਾ ਕੀ ਹੋਇਆ? ਚੱਲ ਗਈ। ਇਸ ਤਰ੍ਹਾਂ ਦੋਸਤੋ ਮੈਂ ਘੱਟੋ ਘੱਟ ਵੀ 20 ਤੋਂ 25 ਕੰਪਰੈਸਰ ਚਲਾਏ ਹੋਏ ਆ ਆਪਦੀ ਜ਼ਿੰਦਗੀ ਦੇ ਵਿੱਚ, ਜ਼ਿਆਦਾ ਹੀ ਚਲਾਏ ਹੋਣੇ ਆ। ਮਿਹਨਤ ਕਰੋ, ਆਪੇ ਫਲ ਮਿਲਦਾ। ਬਾਕੀ ਸ਼ਾਮ ਨੂੰ ਫੁੱਲ ਵੀਡੀਓ ਅਪਲੋਡ ਕਰਾਂਗਾ ਜੇ ਤੁਹਾਡੇ ਕਮੈਂਟ ਆਏ ਤੇ।